ਮੈਨੂੰ ਫਿਸ਼ਰਸ ਦੀ ਪ੍ਰੋਬਲਮ ਸੀ ਤਾਂ ਕਾਫੀ ਡਾਕਟਰਸ ਨੂੰ ਉੱਥੇ ਚੈੱਕਅਪ ਵਗੈਰਾ ਕਰਾਇਆ ਆਫਟਰ ਲੌਂਗ ਵੇਟਿੰਗ ਲਿਸਟ। ਇਹਨਾਂ ਦੇ ਮੈਂ ਹਸਪੀਟਲ ਉੱਥੇ ਸਰਚ ਕੀਤਾ ਸੀ, ਰਿਵਿਊਜ਼ ਇਹਨਾਂ ਦੇ ਕਾਫੀ ਅੱਛੇ ਸੀਗੇ। ਸੰਡੇ ਨੂੰ ਲੈਂਡ ਹੋਈ ਹਾਂ, ਸਿੱਧੇ ਡਾਕਟਰ ਦੇ ਕੋਲ ਆਏ ਹਾਂ। ਨੈਕਸਟ ਡੇ ਉਹਨਾਂ ਨੇ ਮੈਨੂੰ ਸਰਜਰੀ ਦੀ ਅਪਾਇੰਟਮੈਂਟ ਦੇ ਦਿੱਤੀ। ਆਫਟਰ ਰਿਕਵਰੀ ਟਾਈਮ ਸਟਾਫ ਬਹੁਤ ਅੱਛਾ ਹੈਲਪਫੁਲ ਸੀਗਾ। ਹੈਲੋ, ਮੇਰਾ ਨਾਮ ਯੂਕੇ ਤੋਂ ਆਈ ਹਾਂ ਤਾਂ ਫਿਸ਼ਰਸ ਦੀ ਪ੍ਰੋਬਲਮ ਸੀਗੀ ਫਰੋਮ ਫੈਬਰੂਅਰੀ। ਤਾਂ ਕਾਫੀ ਡਾਕਟਰਸ ਨੂੰ ਉੱਥੇ ਚੈੱਕਅਪ ਵਗੈਰਾ ਕਰਾਇਆ ਆਫਟਰ ਲੌਂਗ ਵੇਟਿੰਗ ਲਿਸਟ ਐਂਡਿੰਗ ਅਪ ਲਾਸਟ ਫਰਾਈਡੇ। ਇੱਥੇ ਆਈ ਹਾਂ ਇੰਗਲੈਂਡ ਤੋਂ, ਪੰਜਾਬ ਤੇ ਜਲੰਧਰ। ਉਹਨਾਂ ਨੇ ਚੈੱਕਅਪ ਵਗੈਰਾ ਕੀਤੇ ਫਸਟ ਡੇ। ਇਹਨਾਂ ਦੇ ਮੈਂ ਹਸਪੀਟਲ ਉੱਥੇ ਸਰਚ ਕੀਤਾ ਸੀ, ਰਿਵਿਊਜ਼ ਇਹਨਾਂ ਦੇ ਕਾਫੀ ਅੱਛੇ ਸੀਗੇ। ਬਟ ਬਾਕੀ ਇਹਨਾਂ ਨੇ ਬਹੁਤ ਅੱਛਾ ਇਲਾਜ ਕੀਤਾ। ਈਵਨ ਕਿ ਇੱਥੇ ਮੈਂ 2 ਦਿਨ ਸਟੇ ਵੀ ਕੀਤਾ ਹੈ। ਆਫਟਰ ਰਿਕਵਰੀ ਟਾਈਮ ਸਟਾਫ ਬਹੁਤ ਅੱਛਾ ਹੈਲਪਫੁਲ ਸੀਗਾ। ਤੁਹਾਨੂੰ ਫੀਲ ਨਹੀਂ ਹੁੰਦਾ ਕਿ ਤੁਸੀਂ ਹਸਪੀਟਲ ਬੈਠੇ ਹੋਏ ਹੋ। ਕਾਫੀ ਹੋਮਲੀ ਐਂਡ ਫਰੈਂਡਲੀ ਇਨਵਾਇਰਨਮੈਂਟ। ਸਾਰੇ ਡਾਕਟਰਸ, ਨਰਸਿਸ, everyone was really helpful and I'm thankful to doctor and staff for looking after me.